ਕਾੜਾ ਬਣਾਉਣ ਦੇ ਲਈ ਮੈਂ 2 ਕੱਪ ਪਾਣੀ ਲਿਆ ਆ ਐਂਡ ਇਸ ਪਾਣੀ ਨੂੰ ਮੈਂ ਪਾ ਰਹੀ ਹਾਂ ਇਸ ਬਰਤਨ ਦੇ ਵਿੱਚ। ਅਸੀਂ ਇਹਦੇ ਵਿੱਚ ਚਾਹ ਬਣਾਉਣੇ ਹੁੰਦੇ ਆ ਤੇ ਇਸ ਦੇ ਵਿੱਚ ਮੈਂ ਕਾੜਾ ਵੀ ਬਣਾ ਰਹੀ ਹਾਂ। ਪਾਣੀ ਗਰਮ ਹੋਣਾ ਰੱਖਤਾ ਆ ਤੇ ਇੱਧਰ ਮੈਂ ਮਸਾਲਾ ਮਿਕਸ ਕਰਕੇ ਉਹਦੇ ਵਿੱਚ ਗਰਮ ਪਾਣੀ ਦੇ ਵਿੱਚ ਪਾਉਂਗੀ ਕਾੜਾ ਬਣਾਉਣ ਲਈ। ਮੈਂ 3 ਲੌਂਗ ਲਏ ਆ, 9 ਵੱਡੀਆਂ ਕਾਲੀਆਂ ਮਿਰਚਾਂ ਲਈਆਂ ਆ ਐਂਡ ਦਾਲਚੀਨੀ ਹੋ ਗਈ, ਸੌਂਫ ਹੋ ਗਈ, 2 ਸਪੂਨ ਹੋ ਗਏ ਜੀਰੇ ਦੇ ਤੇ 2 ਹੋ ਗਈਆਂ ਵੱਡੀਆਂ ਇਲਾਇਚੀਆਂ। ਮਸਾਲਿਆਂ ਨੂੰ ਕੌਲੀ 'ਚ ਪਾ ਲਿਆ ਤੇ ਇਸ ਤੋਂ ਬਾਅਦ ਆਪਾਂ ਪਾਉਣੇ ਇਹਨਾਂ ਨੂੰ ਪਾਣੀ ਦੇ ਵਿੱਚ। ਅਦਰਕ ਦੇ ਛੋਟੇ ਛੋਟੇ ਪੀਸ ਕਰਕੇ ਵਿੱਚ ਪਾ। ਸੋ ਇਹ ਵਾਲੀ ਹੋਗੀ ਬੇਜ਼ੋ। ਇਹ ਜੋ ਕਾੜਾ ਹੈਗਾ ਆ ਬਹੁਤ ਗੁੱਡ ਹੈਗਾ ਆ ਜੇ ਕਿਸੇ ਨੂੰ ਖਾਂਸੀ ਜਾਂ ਜ਼ੁਕਾਮ ਹੋਇਆ ਹੋਵੇ। ਸੋ ਇਸ ਲਈ ਇਹ ਬਹੁਤ ਹੀ ਗੁੱਡ ਹੈ, ਬਹੁਤ ਹੀ ਫਾਇਦੇਮੰਦ ਹੈ। ਜਮੈਨ ਦਾ ਅੱਧਾ ਲੌਂਗ, ਪਾਣੀ ਤੋਂ ਇੰਨਾ ਕਾੜਾ ਤਿਆਰ ਹੋਇਆ।